ਬਠਿੰਡਾ ਦੇ ਇੰਸਟੀਚਿਊਸ਼ਨ ਦੁਆਰਾ ਪਾਕਿਸਤਾਨ ਜ਼ਿੰਦਾਬਾਦ ਦੇ ਨਾਰੇ ਲਾਉਣ ਵਾਲੇ ਸਟੂਡੈਂਟਸ ਦੇ ਵਿਰੋਧ 'ਚ ਖੜ੍ਹੇ ਹੋਏ ਸਟੂਡੈਂਟਸ ਨੂੰ ਇੰਸਟੀਚਿਊਸ਼ਨ 'ਚੋਂ ਉਹਦੇ ਹੋਸਟਲ 'ਚੋਂ ਨਿਕਾਲਣਾ ਨਿੰਦਨੀਏ ਵੀ ਹੈ ਔਰ ਅਪਰਾਧਿਕ ਕਾਰਵਾਈ ਹੈ। ਕੋਈ ਦੇਸ਼ ਦੇ ਖਿਲਾਫ ਨਾਰੇ ਲਾ ਰਿਹਾ ਹੈ, ਉਹਨੂੰ ਰੋਕਣਾ ਕਿਆ ਗਲਤ ਹੈ? ਜਿਨ੍ਹਾਂ ਨੇ ਉਹਨਾਂ ਨੂੰ ਰੋਕਿਆ ਹੈ ਉਹਨਾਂ ਨੂੰ ਅਪਮਾਨਿਤ ਨਹੀਂ, ਉਹਨਾਂ ਨੂੰ ਸਨਮਾਨਿਤ ਕਰਨ ਦਾ ਵਕਤ ਹੈ। ਔਰ ਮੈਂ ਬੇਨਤੀ ਕਰਾਂਗਾ ਇੰਸਟੀਟਿਊਸ਼ਨ ਦੇ ਲੋਕਾਂ ਨੂੰ ਕਿ ਅਸੀਂ ਕਾਰਵਾਈ ਕਰੀਏ ਉਹਨਾਂ 'ਤੇ ਜਿਨ੍ਹਾਂ ਨੇ ਪਾਕਿਸਤਾਨ ਜ਼ਿੰਦਾਬਾਦ ਦੇ ਨਾਰੇ ਲਾਏ। ਅਸੀਂ ਕਾਰਵਾਈ ਕਰਨਾ ਪਏ ਜਿਨ੍ਹਾਂ ਨੇ ਪਾਕਿਸਤਾਨ ਜ਼ਿੰਦਾਬਾਦ ਦੇ ਨਾਰੇ ਲਾਉਣ ਵਾਲਿਆਂ ਨੂੰ ਰੋਕਿਆ। ਇਸ ਵਿਸ਼ੇ 'ਚ ਪੰਜਾਬ ਦੇ ਗਵਰਨਰਸ ਨੂੰ ਔਰ ਦੇਸ਼ ਦੇ ਸਿੱਖਿਆ ਮੰਤਰੀ ਨੂੰ ਮੈਂ ਲਿਖਣ ਵਾਲਾ ਵੀ ਹਾਂ ਔਰ ਜਲਦੀ ਇਸ ਵਿਸ਼ੇ 'ਚ ਮਿਲਾਂਗਾ ਵੀ। ਔਰ ਐਸੇ ਇੰਸਟੀਟਿਊਸ਼ਨ ਅਗਰ ਪਾਕਿਸਤਾਨ ਜ਼ਿੰਦਾਬਾਦ ਕਹਿਣ ਵਾਲਿਆਂ ਨੂੰ ਪੋਸ਼ਿਤ ਕਰ ਰਹੇ ਔਰ ਹਿੰਦੁਸਤਾਨ ਦੇ ਉਹ ਬੱਚਿਆਂ ਨੂੰ ਜਿਨ੍ਹਾਂ ਨੇ ਉਹਦਾ ਵਿਰੋਧ ਕੀਤਾ ਉਹਨਾਂ 'ਤੇ ਕਾਰਵਾਈ ਕਰ ਰਹੇ, ਤੇ ਕਾਰਵਾਈ ਇੰਸਟੀਟਿਊਸ਼ਨ 'ਤੇ ਵੀ ਹੋਣੀ ਪਏਗੀ। ਬਠਿੰਡਾ ਦੇ ਇੰਸਟੀਟਿਊਸ਼ਨ ਦੁਆਰਾ ਪਾਕਿਸਤਾਨ ਜ਼ਿੰਦਾਬਾਦ ਦੇ ਨਾਰੇ ਲਾਉਣ ਵਾਲੇ ਸਟੂਡੈਂਟਸ ਦੇ ਵਿਰੋਧ 'ਚ ਖੜ੍ਹੇ ਹੋਏ ਸਟੂਡੈਂਟਸ ਨੂੰ ਇੰਸਟੀਟਿਊਸ਼ਨ 'ਚੋਂ ਉਹਦੇ ਹੋਸਟਲ 'ਚੋਂ ਨਿਕਾਲਣਾ ਨਿੰਦਨੀਏ ਵੀ ਹੈ ਔਰ ਅਪਰਾਧਿਕ ਕਾਰਵਾਈ ਹੈ। ਕੋਈ ਦੇਸ਼ ਦੇ ਖਿਲਾਫ ਨਾਰੇ ਲਾ ਰਿਹਾ ਹੈ, ਉਹਨੂੰ ਰੋਕਣਾ ਕਿਆ ਗਲਤ ਹੈ? ਜਿਨ੍ਹਾਂ ਨੇ ਉਹਨਾਂ ਨੂੰ ਰੋਕਿਆ ਉਹਨਾਂ ਨੂੰ ਅਪਮਾਨਿਤ ਨਹੀਂ, ਉਹਨਾਂ ਨੂੰ ਸਨਮਾਨਿਤ ਕਰਨ ਦਾ ਵਕਤ ਹੈ। ਔਰ ਮੈਂ ਬੇਨਤੀ ਕਰਾਂਗਾ ਇੰਸਟੀਟਿਊਸ਼ਨ ਦੇ ਲੋਕਾਂ ਨੂੰ ਕਿ ਅਸੀਂ ਕਾਰਵਾਈ ਕਰੀਏ ਉਹਨਾਂ 'ਤੇ ਜਿਨ੍ਹਾਂ ਨੇ ਪਾਕਿਸਤਾਨ ਜ਼ਿੰਦਾਬਾਦ ਦੇ ਨਾਰੇ ਲਾਏ। ਅਸੀਂ ਕਾਰਵਾਈ ਕਰਨਾ ਪਏ ਜਿਨ੍ਹਾਂ ਨੇ ਪਾਕਿਸਤਾਨ ਜ਼ਿੰਦਾਬਾਦ ਦੇ ਨਾਰੇ ਲਾਉਣ ਵਾਲਿਆਂ ਨੂੰ ਰੋਕਿਆ। ਇਸ ਵਿਸ਼ੇ 'ਚ ਪੰਜਾਬ ਦੇ ਗਵਰਨਰਸ ਨੂੰ ਔਰ ਦੇਸ਼ ਦੇ ਸਿੱਖਿਆ ਮੰਤਰੀ ਨੂੰ ਮੈਂ ਲਿਖਣ ਵਾਲਾ ਵੀ ਹਾਂ ਔਰ ਜਲਦੀ ਇਸ ਵਿਸ਼ੇ 'ਚ ਮਿਲਾਂਗਾ ਵੀ। ਔਰ ਐਸੇ ਇੰਸਟੀਟਿਊਸ਼ਨ ਅਗਰ ਪਾਕਿਸਤਾਨ ਜ਼ਿੰਦਾਬਾਦ ਕਹਿਣ ਵਾਲਿਆਂ ਨੂੰ ਪੋਸ਼ਿਤ ਕਰ ਰਹੇ ਔਰ ਹਿੰਦੁਸਤਾਨ ਦੇ ਉਹ ਬੱਚਿਆਂ ਨੂੰ ਜਿਨ੍ਹਾਂ ਨੇ ਉਹਦਾ ਵਿਰੋਧ ਕੀਤਾ ਉਹਨਾਂ 'ਤੇ ਕਾਰਵਾਈ ਕਰ ਰਹੇ, ਤਾਂ ਕਾਰਵਾਈ ਇੰਸਟੀਟਿਊਸ਼ਨ 'ਤੇ ਵੀ ਹੋਣੀ ਪਏਗੀ।